ਅੱਜ ਮੈਂ ਤੁਹਾਨੂੰ ਬੜੀ ਇੱਕ ਖੌਫਨਾਕ ਖਬਰ ਦੱਸਣਾ ਕਿਉਂਕਿ ਸਾਡੇ ਗਾਉਂ ਦੇ ਵਿੱਚ ਇੱਕ ਬੜਾ ਹੀ ਖੌਫਨਾਕ ਵਾਕਿਆ ਹੋਇਆ। ਵਾਕਿਆ ਕੀ ਹੋਇਆ ਕਿ ਕਬਰ ਦੇ ਵਿੱਚੋਂ ਨਾ ਇੱਕ ਖੌਫਨਾਕ ਆਵਾਜ਼ ਆ ਰਹੀ ਸੀ। ਆਵਾਜ਼ ਆਉਣ ਦੀ ਵਜ੍ਹਾ ਨਾਲ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਸੀ। ਫਿਰ ਲੋਕਾਂ ਨੇ ਕਬਰ ਦੀ ਖੁਦਾਈ ਕੀਤੀ। ਕਾਫੀ ਸਾਰੇ ਲੋਕਾਂ ਦਾ ਰਸ਼ ਆ ਅਤੇ ਹੁਣੇ ਮੋਬਾਈਲ ਦੇ ਨਾਲ ਨਾ ਇਹਨਾਂ ਨੇ ਕਬਰ ਦੀ ਖੁਦਾਈ ਕਰਨ ਤੋਂ ਬਾਅਦ ਇਹ ਲਾਈਟ ਲਗਾ ਕੇ ਮੋਬਾਈਲ ਦੀ ਵਿੱਚ ਕਬਰ ਦੇ ਵਿੱਚ ਦੇਖ ਰਹੇ ਆ ਕਿ ਕਬਰ ਦੇ ਵਿੱਚੋਂ ਆਵਾਜ਼ ਕਿਸ ਚੀਜ਼ ਦੀ ਆ ਰਹੀ ਸੀ। ਅੱਲਾਹ ਪਾਕ ਨਊਜ਼ ਬਿੱਲਾ, ਅੱਲਾਹ ਪਾਕ ਰਹਿਮ ਕਰੇ। ਇਹ ਬੜਾ ਖੌਫਨਾਕ ਹਾਦਸਾ ਹੋਇਆ ਸਾਡੇ ਗਾਉਂ ਦੇ ਵਿੱਚ ਅਤੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ। ਇੰਨੇ ਜ਼ਿਆਦਾ ਲੋਕਾਂ ਦੀ ਤਾਦਾਦ ਨਾਲ ਲੋਕ ਇੱਥੇ ਆਏ ਸੀਗੇ ਅਤੇ ਇਹ ਬੜਾ ਖੌਫਨਾਕ ਵਾਕਿਆ ਹੋਇਆ। ਅਤੇ ਇਸ ਵਾਕਿਆ ਦੀ ਵਜ੍ਹਾ ਨਾਲ ਉਹਨਾਂ ਨੇ ਕਾਫੀ ਡੂੰਘੀ ਕਬਰ ਖੋਦਣ ਤੋਂ ਬਾਅਦ ਇੱਕ ਕਬਰ ਉਹਨਾਂ ਨੇ ਵਿੱਚ ਚੈੱਕ ਕੀਤਾ। ਇੱਕ ਬੜੀ ਖੌਫਨਾਕ ਆਵਾਜ਼ ਆ ਰਹੀ ਸੀ। ਇਹ ਪੂਰੀ ਫਿਰ ਦੁਬਾਰਾ ਕਬਰ ਦੀ ਖੁਦਾਈ ਕੀਤੀ। ਕਬਰ ਦੀ ਖੁਦਾਈ ਕਰਨ ਤੋਂ ਬਾਅਦ ਇਹ ਕਬਰ ਦੇ ਵਿੱਚੋਂ ਇੱਕ ਘੜਾ ਅਤੇ ਇੱਕ ਨਾ ਲਾਸ਼ ਦੀਆਂ ਹੱਡੀਆਂ ਵਗੈਰਾ ਨਜ਼ਰ ਆ ਰਹੀਆਂ ਸੀਗੀਆਂ, ਲੇਕਿਨ ਵਿੱਚੋਂ ਆਵਾਜ਼ ਆ ਰਹੀ ਸੀ ਅਜੀਬ ਕਿਸਮ ਦੀ। ਅਤੇ ਲੋਕਾਂ ਨੇ ਖੁਦਾਈ ਵਗੈਰਾ ਕਰਕੇ ਅਤੇ ਕਾਫੀ ਜ਼ਿਆਦਾ ਲੋਕਾਂ ਨੇ ਆ ਕੇ ਇੱਥੇ ਚੈੱਕ ਕੀਤਾ। ਫਿਰ ਮੌਲਵੀ ਵਗੈਰਾ ਵੀ ਮੰਗਵਾਏ ਕਿ ਇੱਥੇ ਪਤਾ ਤਾਂ ਕੀਤਾ ਜਾਵੇ ਕਿ ਆਵਾਜ਼ ਕਿਸ ਚੀਜ਼ ਦੀ ਆ ਰਹੀ ਹੈ। ਲੇਕਿਨ ਕਬਰ ਦੇ ਵਿੱਚੋਂ ਇੱਕ ਖੌਫਨਾਕ ਮੰਜ਼ਰ ਸੀ। ਇੰਨਾ ਜ਼ਿਆਦਾ ਮਤਲਬ ਵੱਡੀ ਕਬਰ ਸੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਹੁਤ ਪੁਰਾਣੀ ਕਦੀਮ ਵਕਤ ਦੀ ਇਹ ਕਬਰ ਸੀ। ਕਾਫੀ ਸਾਰੇ ਪਿੰਡ ਦੇ ਵੱਡੇ ਵੱਡੇ ਲੋਕਾਂ ਤੋਂ ਸਰਪੰਚ ਵਗੈਰਾ ਤੋਂ ਪੁੱਛ ਕੇ ਅਤੇ ਨਾ ਕਬਰ ਦੀ ਫਿਰ ਖੁਦਾਈ ਕੀਤੀ ਗਈ ਅਤੇ ਕਾਫੀ ਜ਼ਿਆਦਾ ਤਹਿਕੀਕ ਤੋਂ ਬਾਅਦ ਪਤਾ ਚੱਲਿਆ ਕਿ ਸ਼ਾਇਦ ਇਹ ਕਿਸੇ ਬਜ਼ੁਰਗ ਵਗੈਰਾ ਦੀ ਕਬਰ ਸੀਗੀ ਜਿਹਦੇ ਵਿੱਚੋਂ ਨਾ ਆਵਾਜ਼ ਆ ਰਹੀ ਹੈ। ਲੇਕਿਨ ਹਾਲੇ ਤੱਕ ਕਬਰ ਖੁੱਲ੍ਹੀ ਹੈ। ਕਬਰ ਨੂੰ ਹਾਲੇ ਤੱਕ ਬੰਦ ਨਹੀਂ ਕੀਤਾ ਕਿਉਂਕਿ ਕਾਫੀ ਕਿਸੇ ਉਲਮਾ ਵਗੈਰਾ ਨੂੰ ਮੰਗਵਾਇਆ ਜਾ ਰਿਹਾ। ਮਜ਼ੀਦ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗਾ ਕਿ ਕੀ ਮਾਮਲਾਤ ਬਣੇ ਅਤੇ ਕੀ ਹੋਇਆ। ਮਜ਼ੀਦ ਮੇਰੀ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ ਤਾਂ ਕਿ ਹਰ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।